हेलो स्टूडेंट, शिक्षा एफएम दे ऑनलाइन प्लेटफॉर्म ते तुहाडा स्वागत है। जिस तरीके नाल तुहानू पता है कि आपां डी ट्रिपल एस बोर्ड दे क्वेश्चन कर रहे सी, अज आपां पार्ट ऑफ द थ्री कर रहे हाँ, जिदे विच आपां कोदे क्वेश्चन करांगे। तुसी वीडियो नू लाइक करना है, चैनल नू जरूर सबसक्राइब करना है, ताकि तुहानू आने वाली वीडियो टाइम टू टाइम जिहड़ी है मिलदी रहे। ते तुहानू जिहड़ी कर रहे हैं, हो सकता है उन्होंने कल भी इन पोस्टा दे सिलेबस जिहड़ा है आया है पीटर बोर्ड वालों, तो जल्द ही अपना सिलेबस जिहड़ा है वह देखने मिल सकता है। तो आप गलबात करिए अपना तीजे क्वेश्चन दे उत्ते। हाँ जी, अपना पहला ही क्वेश्चन है, की क्वेश्चन है, विच डाटा स्ट्रक्चर इज यूज इन हेराकियकल मॉडल। ठीक है जी, लड़ीवार मॉडल रिकॉर्डों विच केड़ा डाटा बणतर वरत्या जाता है। तो ऑप्शन देखो, ग्राफ, लिंक्ड लिस्ट, ट्री या फिर टैक्स। तो ये गल तुसी याद रख लो, ये जिहड़ा मॉडल हुंदा है, ठीक है ना, ये जिहड़ा मॉडल है ये यूज हुंदा है जी ट्री मॉडल दे हिसाब। ठीक है बी, ट्री मॉडल के हिसाब न, तो तुसी ये गल का ध्यान जरूर रखना है कि इस क्वेश्चन कम्युनिकेशन तो जिहड़ा है क्वेश्चन एक कंप्यूटर दे यानी कि आया हुआ क्वेश्चन है। ठीक है ना, यानी कि इहदे विच जिहड़ा है वह ट्री मॉडल के हिसाब न आया हुआ है। ठीक है ना, इहदे च आपां रिकॉर्ड्स नूं जिहड़ा है वह स्टोर कर सकते हैं। ठीक है बी, तो ये गल तुसी याद रखना है, इहनूं जिन्ना भी अपना जिहड़ा डाटा हैगा उहनूं आपां स्टोर कर सकते हाँ इहदे विच। अगला सवाल देखो भाई, हाउ मैनी लैवल्स आर इन आर्कीटेक्चर ऑफ डाटाबेस, 5, 7, 2 या 3। तो तुसीं इह गल देखो, डाटाबेस दे लैवल किन्ने, डाटाबेस दे लैवल जिहड़े है वह 3 हुंदे, किहड़े किहड़े हुंदे है, सब तो पहला है जी फिजिकल, ठीक है जी, फिजिकल लेयर। जिहड़ा दूजा लेयर है वह है जी साडा कंसैप्चुअल, किहड़ा हुंदा है कंसैप्चुअल, और जिहड़ा तीजा लेयर है वह किहड़ा है, वह है जी एक्सटरनल। ठीक है बई, तो किन्ने लेयर हुंदे है उहदे, 3 लेयर हुंदे, ये गल तुसी याद रख, समझ आ गई बई। इन्ना मैं तुहानू समझाण की कोशिश कर रहा हाँ ताकि तुहानू पता लग जाए, आपां गलबात नोट ओनली आपां डी ट्रिपल्स बोर्ड की तैयारी कर, आपां सिर्फ तैयारी जिहड़ी करनी वो आपां करनी है। पंजाब दे विच लाइब्रेरी, हरियाणा दे विच लाइब्रेरी, दिल्ली दे विच लाइब्रेरी या फिर केंद्र दे विच लाइब्रेरी। हाँ जी, जेनेसिस G4 इज यूजफुल फॉर, ये की है जेनेसिस G4 की है, ये सानू पूछा गया है भाई। तो तुसी ये गल याद रखना, ये लाइब्रेरी मैनेजमेंट का एक सॉफ्टवेयर है। ठीक है, तो यदा जो राइट ऑप्शन है अपने को, इस द राइट ऑप्शन है। ठीक है बई, तो ये गल तुसी याद रखनी, ये कोई गल नहीं है, ठीक है ना, ये लाइब्रेरी मैनेजमेंट का ही एक सॉफ्टवेयर है, ये साडा ऐप है जिन्हों तुसी गूगल प्ले स्टोर तो LCFDH ऑर्गनाइजेशन कोड भर के भी साडा ऐप डाउनलोड कर सकते हो। ठीक है,
ਤਾਂ ਇਹ ਗੱਲ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ ਕਿ ਬਹੁਤ ਬੱਚੇ ਜਿਹੜੇ ਹੈ ਉਹ ਆਪਣਾ ਟੈਸਟ ਲਗਾ ਰਹੇ ਹੈ, ਤੁਸੀਂ ਵੀ ਜਿਹੜਾ ਹੈ ਟੈਸਟ ਜਿਹੜਾ ਹੈ ਜ਼ਰੂਰ ਲਗਾਉਣਾ ਹੈ। ਅਤੇ ਸਾਡੇ ਪਹਿਲੇ 2-3 ਟੈਸਟ ਹੈ ਉਹ ਸਾਰਿਆਂ ਬੱਚਿਆਂ ਵਾਸਤੇ ਫ੍ਰੀ ਹੈ, ਚਾਹੇ ਉਹ ਸਾਡਾ ਪੇਡ ਸਟੂਡੈਂਟ ਹੈ ਚਾਹੇ ਉਹ ਪੇਡ ਸਟੂਡੈਂਟ ਨਹੀਂ ਹੈ, ਉਸ ਟੈਸਟ ਜਿਹੜੇ ਹੈ ਫ੍ਰੀ ਵਾ ਹੈ, ਤੁਸੀਂ ਉਹਨਾਂ ਨੂੰ ਜ਼ਰੂਰ ਲਾਉਣੇ ਚਾਹੀਦੇ, ਠੀਕ ਹੈ। ਇਹਦੇ ਨਾਲ ਨਾਲ ਤੁਹਾਨੂੰ ਪੰਜਾਬੀ ਏ ਦੀ ਵੀ ਤਿਆਰੀ ਕਰਵਾਈ ਜਾਏਗੀ, ਠੀਕ ਹੈ। ਅਗਰ ਤੁਸੀਂ ਇਹ ਲੈ ਰਹੇ ਹੋ, ਔਫਰ ਚੱਲ ਰਿਹਾ, ਇਸ ਕਰਕੇ ਮੈਂ ਤੁਹਾਨੂੰ ਕਹਿ ਰਿਹਾ। ਇਹ ਸਾਡਾ ਵਟਸਐਪ ਗਰੁੱਪ ਹੈ, ਠੀਕ ਹੈ, ਐਡ ਹੋਣਾ ਲਾਇਬ੍ਰੇਰੀ ਬਿਲੀਵ ਜਿਨ੍ਹਾਂ ਨੇ ਲਾਇਬ੍ਰੇਰੀਅਨ ਦੀ ਤਿਆਰੀ ਕਰਨੀ ਹੈ, ਠੀਕ ਹੈ ਬਈ, ਉਹ ਇਸ ਆਪਣਾ ਨਾਮ ਮੋਬਾਈਲ ਨੰਬਰ ਇਸ 8288-86-76-200 'ਤੇ ਭੇਜ ਦਿਓ। ਵਟ ਇਜ਼ ਦਾ ਸਿਸਟਮ, ਸਿਸਟਮ ਕੀ ਹੈ, ਇੰਟਰਕਨੈਕਸ਼ਨ ਆਫ ਨੈਟਵਰਕ, ਬੜਾ ਆਸਾਨ ਕੁਐਸਚਨ ਸੀ, ਠੀਕ ਹੈ ਨਾ। ਇੰਟ ਸੈੱਟ ਆਫ ਵੇਰੀਅਸ ਇੰਟਰਕਨੈਕਟਿਡ ਕੰਪੋਨੈਂਟਸ, ਇਹੀ ਸਾਡਾ ਰਾਈਟ ਆਂਸਰ। ਇਹਦਾ ਸਿੱਧਾ ਹੀ ਸਵਾਲ ਦਾ ਜਿਹੜਾ ਪਤਾ ਲੱਗ ਰਿਹਾ ਹੈ, ਠੀਕ ਹੈ, ਗੱਲ ਤੁਸੀਂ ਯਾਦ ਰੱਖਣੀ। ਹਾਂਜੀ, ਅਗਲਾ ਸਵਾਲ ਤੁਹਾਨੂੰ ਮੈਂ, ਦੇਖੋ ਮੇਰੀ ਗੱਲ ਤੁਸੀਂ ਧਿਆਨ ਦਿਓ, ਮੈਂ ਤੁਹਾਨੂੰ ਜਾਣ ਕਰਕੇ ਟਫ ਇਹ ਕਈ ਸਵਾਲ ਜਿਹੜੇ ਇਹ ਕਰਵਾ ਰਿਹਾ ਹਾਂ, ਕਿਉਂਕਿ ਖੁੜ ਭੁਲੇਖੇ ਨਾਲ ਕਦੇ ਪੜ੍ਹਿਆ ਹੁੰਦਾ ਤਾਂ ਯਾਦ ਆ ਜਾਂਦਾ। ਦੂਜੀ ਗੱਲ, ਤੁਸੀਂ ਇਹ ਦੇਖਣ ਦੀ ਕੋਸ਼ਿਸ਼ ਕਰੋ ਕਿ ਤੁਹਾਨੂੰ ਸਿਰਫ ਲਾਇਬ੍ਰੇਰੀ ਰਜਿਸਟਰ ਹੈ ਅਤੇ ਤੁਹਾਨੂੰ ਮੈਂ ਕੁਐਸਚਨ ਕਰਾ ਰਿਹਾ 44,000 ਗ੍ਰੇਡ ਪੇ ਦਾ, ਸਮਝ ਆ ਗਈ, ਲੈਵਲ 7 ਦੀ ਸੈਲਰੀ ਦਾ ਤੁਹਾਨੂੰ ਕੁਐਸਚਨ ਪੇਪਰ ਕਰਾ ਰਿਹਾ। ਤੁਹਾਨੂੰ ਪੇਪਰ ਆਊਗਾ ਲਾਇਬ੍ਰੇਰੀ ਰਜਿਸਟਰ, ਅਸਲ ਦੇ ਵਿੱਚ ਮੈਂ ਪੰਜਾਬ 'ਚ ਲਾਇਬ੍ਰੇਰੀ ਜਿਹੜਾ ਕੰਪੀਟੀਸ਼ਨ ਹੈ ਉਹ ਵਧਾ ਰਿਹਾ, ਸਮਝ ਆ ਗਈ। ਕਿਉਂ? ਕਿਉਂਕਿ ਤੁਹਾਨੂੰ ਤਾਂ ਪੇਪਰ ਦੇ ਵਿੱਚ ਹੋ ਸਕਦਾ ਐਵੇਂ ਆ ਜੇ ਕਿ ਵਟ ਇਜ਼ ਦਾ ਮਾਰਕ ਦੀ ਫੁੱਲ ਫੋਰਮ ਦੋ ਆ ਜੇ ਤੁਹਾਨੂੰ, ਠੀਕ ਹੈ ਬਈ। ਤਾਂ ਤੁਸੀਂ ਇਹ ਗੱਲ ਧਿਆਨ ਰੱਖਣੀ ਹੈ, ਮਸ਼ੀਨ ਰੀਡੇਬਲ ਕੈਟਲੋਗ, ਇਹ ਤੁਹਾਨੂੰ ਯਾਦ ਰੱਖਣਾ ਹੈ ਕਿ ਇਹਦੀ ਫੁੱਲ ਫੋਰਮ ਕੀ ਹੈ। ਕਿਤੇ ਐਵੇਂ ਨਾ ਹੋ ਜੇ ਕਿ ਸਸਤੇ ਕੁਐਸਚਨ, ਸੌਖੇ ਕੁਐਸਚਨ ਤਾਂ ਆਪਾਂ ਗਲਤ ਕਰ ਦਈਏ, ਪੇਪਰ 'ਚ ਹੁੰਦਾ ਹੀ ਇਹੋ ਜਿਹਾ। ਜਿਹੜਾ ਬੱਚਾ 7-8 ਨੰਬਰਾਂ ਤੋਂ ਰਹਿੰਦਾ ਨਾ ਕਿਸੇ ਪੇਪਰ 'ਚ, 7-8 ਨੰਬਰਾਂ ਤੋਂ ਜਿਹੜਾ ਬੱਚਾ ਰਹਿ ਗਿਆ, ਨੋ ਡਾਊਟ ਨਹੀਂ, ਯਾਨੀ ਕਿ ਇੱਕ ਬੱਚੇ ਦੇ ਨੰਬਰ ਆ ਗਏ 82 ਅਤੇ ਦੂਜੇ ਬੱਚੇ ਦੇ ਨੰਬਰ ਆਏ 75, ਇਹ ਨਹੀਂ ਹੈ ਵੀ ਇਹਦੀ ਪੜ੍ਹਨ 'ਚ ਰੋਲਾ ਹੈ। ਕਿਰਪਾ ਇਹਦੀ ਪਤਾ ਕਿੱਥੇ ਰੁਕੀ ਹੋਈ ਹੈ ਕਿ ਆਹ ਕੁਐਸਚਨ ਦਾ ਇੱਕਦਮ ਜਵਾਬ ਦਿੰਦਾ, ਸੌਖੇ ਕੁਐਸਚਨ ਆਹ ਬੰਦਾ ਗਲਤ ਕਰਕੇ ਆਉਂਦਾ ਹੁੰਦਾ, ਸੌਖਾ, ਸਮਝ ਆ ਗਈ। ਹਾਂ, ਤਾਂ ਤੁਸੀਂ ਜਦੋਂ ਕੰਪੈਰੀਜ਼ਨ ਕਰੋਗੇ ਤਾਂ ਇਹਦੇ ਔਖੇ ਕੁਐਸਚਨ ਇਹਦੇ ਗਲਤ ਹੋਣਗੇ, ਇਹਦੇ ਔਖੇ ਕੁਐਸਚਨ ਸਹੀ ਹੋਣਗੇ, ਸੌਖੇ ਕੁਐਸਚਨ ਇਹਦੇ ਸਾਰੇ ਹੀ ਸਹੀ ਹੋਣਗੇ, ਸੌਖੇ ਕੁਐਸਚਨ ਇਹਦੇ ਗਲਤ ਹੋਣਗੇ। ਇਹ ਫਰਕ ਰਹਿ ਜਾਂਦਾ ਹੈ 5-6 ਨੰਬਰਾਂ ਦਾ, ਜਿਹੜੇ ਬੱਚੇ 5-6 ਨੰਬਰਾਂ ਤੋਂ ਰਹਿੰਦੇ ਹੈ, ਸਮਝ ਆ ਗਈ। ਤਾਂ ਆਪਾਂ ਕਿੱਥੇ ਗਏ ਸੀ, ਅਤੇ ਦੇਖੋ ਬਈ, ਦਾ ਕੰਪਲੀਟ ਬਿਬਲੀਓਗ੍ਰਾਫਿਕ ਡਿਟੇਲ ਇਨ ਮੈਕ ਆਰ ਅਵੇਲੇਬਲ ਇਨ, ਇਹਦੇ ਵਿੱਚ ਅਵੇਲੇਬਲ ਹੁੰਦੀ ਹੈ, ਇਹ ਗੱਲ ਤੁਸੀਂ ਯਾਦ ਰੱਖਣੀ ਹੈ ਸਾਰੇ ਬੱਚਿਆਂ ਨੇ। ਤਾਂ ਤੁਸੀਂ ਇਹ ਦੇਖੋ ਬਈ, ਇਹਦੇ ਵਿੱਚ 3 ਤਰ੍ਹਾਂ ਦੀ ਗੱਲਾਂ ਹੁੰਦੀਆਂ। ਇੱਕ ਤਾਂ ਹੁੰਦੀ ਹੈ ਰੀਡਿੰਗ, ਠੀਕ ਹੈ, ਦੂਜਾ ਜਿਹੜਾ ਹੁੰਦਾ ਹੈ ਉਹ ਕਿਹੜੀ ਹੁੰਦੀ ਹੈ, ਉਹ ਹੁੰਦੀ ਹੈ ਡਾਇਰੈਕਟਿੰਗ, ਅਤੇ ਤੀਜਾ ਜਿਹੜਾ ਹੁੰਦਾ ਹੈ ਉਹ ਕੀ ਹੁੰਦਾ ਹੈ, ਵੇਰੀਏਬਲ ਫੀਡ, ਠੀਕ ਹੈ ਬਈ, ਡਾਇਰੈਕਟਿੰਗ ਔਰ ਵੇਰੀਏਬਲ ਫੀਲਡ। ਤਾਂ ਇਹਨਾਂ ਨੇ ਪੁੱਛਿਆ ਕੀ ਹੈ, ਅਬ ਦੇਖੋ ਬਈ, ਰਿਕਾਰਡ ਰੀਡਿੰਗ ਔਰ ਰਿਕਾਰਡ ਡਾਇਰੈਕਟਿੰਗ, ਇਹ ਵੀ ਹੈ, ਠੀਕ ਹੈ ਨਾ, ਬਟ ਇਹਦਾ ਮੇਨ ਜਿਹੜਾ ਆਂਸਰ ਬਣੇਗਾ ਇਸ ਕੁਐਸਚਨ ਦਾ, ਉਹ ਸਾਡੇ ਕੋਲ ਵੇਰੀਏਬਲ ਫੀਲਡ ਹੀ ਬਣੇਗਾ, ਸਮਝ ਆ ਗਈ ਬਈ। ਤਾਂ ਇਹ ਗੱਲ ਤੁਸੀਂ ਯਾਦ ਰੱਖਣੀ ਹੈ, ਠੀਕ ਹੈ ਨਾ। ਵੇਰੀਏਬਲ ਫੀਲਡ ਦੇ ਵਿੱਚ ਕੀ ਪਾਇਆ ਜਾਂਦਾ ਹੈ, ਇਹਦੇ ਵਿੱਚ ਟੈਗਸ ਪਾਏ ਜਾਂਦੇ, ਠੀਕ ਹੈ ਨਾ। ਹਾਂਜੀ, ਕਿਉਂ? ਅਬ ਤੁਸੀਂ ਕਹੋਗੇ, ਸਰ
ਤੁਸੀਂ ਆ ਆਨਸਰ ਕਿਉਂ ਨਹੀਂ ਦਿੱਤਾ? ਕਿਉਂਕਿ ਇਹਦੇ ਵਿੱਚ ਵੈਰੀਏਬਲ ਫੀਲਡ ਦੇ ਵਿੱਚ ਟੈਗਸ ਪਾਏ ਜਾਂਦੇ ਬਈ, ਤਾਂ ਇਹ ਗੱਲ ਤੁਸੀਂ ਯਾਦ ਰੱਖਣਾ। ਅਗਲਾ ਸਵਾਲ ਬਹੁਤ ਆਸਾਨ ਸਵਾਲ ਹੈ, ਸਾਰੇ ਬੱਚਿਆਂ ਨੂੰ ਕਹਿਣ ਦੀ ਕੋਸ਼ਿਸ਼ ਕਰੂੰਗਾ, ਸੀ ਡੀ ਐੱਸ ਔਰ ਆਈ ਐੱਸ ਆਈ ਐੱਸ ਦੀ ਫੁੱਲ ਫੋਰਮ ਦੱਸੋ। ਮੈਂ ਲਾਇਬ੍ਰੇਰੀ ਦੇ ਜਿਹੜੇ ਸ਼ੁਰੂਆਤ ਵਾਲੀ ਵੀਡੀਓ ਯੂਟਿਊਬ 'ਤੇ ਵੀ ਇਹਦੀ ਫੁੱਲ ਫੋਰਮ ਤੁਹਾਨੂੰ ਦੱਸੀ ਵੀ, ਤੁਹਾਨੂੰ ਉੱਦਣ ਆਹ ਵੀ ਦੱਸਿਆ ਵਿਆ ਹੈ। ਦੇਖੋ ਆਹ ਤਾਂ ਤੁਹਾਨੂੰ ਪਤਾ ਹੀ ਹੈ ਬਈ, ਇੰਟਰਨੈਸ਼ਨਲ ਫਾਊਂਡੇਸ਼ਨ ਆਫ ਲਾਇਬ੍ਰੇਰੀ ਐਸੋਸੀਏਸ਼ਨ, ਠੀਕ ਹੈ ਨਾ, ਇਹ ਤਾਂ ਬੜਾ ਆਸਾਨ ਸਵਾਲ ਹੈ ਬਈ। ਅਬ ਯੂਨੈਸਕੋ ਦੀ ਪੰਜਾਬ 'ਚ ਜਿਹੜੇ 691 ਭਰਤੀ ਹੋਈ ਸੀ ਨਾ, ਘਟਕ ਪਹਿਲਾਂ 700 ਕੁਛ ਭਰਤੀਆਂ ਸੀਗੀਆਂ, ਠੀਕ ਹੈ, ਬਾਅਦ 'ਚ ਘੱਟ ਕੇ ਜਿਹੜੀ ਵੈਕੈਂਸੀ ਆਈ ਸੀ 2021 'ਚ ਪੇਪਰ ਹੋਇਆ ਸੀ ਜਿਹਨਾਂ ਨੂੰ ਸਾਰਿਆਂ ਨੂੰ ਜੁਆਇਨਿੰਗਾਂ ਮਿਲ, ਉਹਨਾਂ ਦੇ ਵਿੱਚ ਇਹ ਕੁਸ਼ਚਨ ਆਇਆ ਹੋਇਆ ਹੈ ਕਿ ਇਹਦਾ ਮਤਲਬ ਕੀ ਹੈ। ਤਾਂ ਮਤਲਬ ਇਸ ਤਰੀਕੇ ਨਾਲ ਕੁਸ਼ਚਨ ਆਇਆ ਸੀ, ਯੂਨਾਈਟਿਡ ਨੇਸ ਐਜੂਕੇਸ਼ਨ ਸਾਇੰਟੀਫਿਕ ਕਲਚਰਲ ਔਰਗਨਾਈਜੇਸ਼ਨ, ਫਿਰ ਦੂਜਾ ਆਪਸ਼ਨ ਆ ਗਿਆ ਸੀ ਯੂਨਾਈਟਿਡ ਨੇਸ਼ਨ ਐਜੂਕੇਸ਼ਨਲ, ਐਵੇਂ ਕਰਕੇ ਚਾਰ ਆਪਸ਼ਨ ਬਣੇ ਹੋਏ ਸੀ। ਤਾਂ ਤੁਸੀਂ ਇਹੀ ਗੱਲ ਯਾਦ ਰੱਖਣੀ ਹੈ, ਠੀਕ ਹੈ ਬਈ, ਇਹ ਕਦੋਂ ਕਦੇ ਕਦੇ ਐਗਜ਼ਾਮੀਨਰ ਆਹ ਕੁਸ਼ਚਨ ਪੁੱਛ ਲੈਂਦਾ ਹੈਗਾ ਹੈ ਕਿ 1985 ਦੇ ਵਿੱਚ ਸੀ ਡੀ ਐੱਸ ਆਈ ਐੱਸ ਆਈ ਐੱਸ ਜਿਹੜਾ ਹੈ ਉਹ ਫੋਨ ਦੇ ਵਿੱਚ ਆਇਆ, ਤਾਂ ਇਹ ਫੁੱਲ ਫੋਰਮ ਤੁਸੀਂ ਜ਼ਰੂਰ ਦੱਸਣੀ ਹੈ ਸਾਰੇ ਬੱਚਿਆਂ ਨੂੰ। ਮੈਂ ਕਹਿਣ ਦੀ ਕੋਸ਼ਿਸ਼ ਇਹੀ ਗੱਲ ਕਰ ਰਿਹਾ ਹਾਂ ਬਈ, ਠੀਕ ਹੈ ਬਈ। ਹਾਂਜੀ, ਅਗਲਾ ਸਵਾਲ ਦੇਖੋ ਬਈ, ਅਪਾਚੇ ਇਜ਼ ਇਹ ਤੁਹਾਨੂੰ ਜ਼ਰੂਰ ਯਾਦ ਰੱਖਣਾ ਹੈ, ਪੰਜਾਬ ਦੇ ਕਈ ਪੇਪਰਾਂ 'ਚ ਵੈਸੇ ਵੀ ਸਵਾਲ ਜਿਹੜਾ ਹੈ ਖੁੱਲ੍ਹਾ ਪੁੱਛਿਆ ਗਿਆ ਹੈ, ਠੀਕ ਹੈ ਬਈ। ਇਹ ਕੀ ਹੈ ਬੋਲੋ ਬਈ? ਇੱਕ ਜਿਹੜਾ ਹੈ ਉਹ ਹੈ ਜੀ ਵੈਬ ਸਰਵਰ ਹੈ, ਵੈਬ ਸਰਵਰ ਹੈ, ਠੀਕ ਹੈ ਬਈ, ਤਾਂ ਇਹ ਗੱਲ ਤੁਸੀਂ ਯਾਦ ਰੱਖਣੀ। ਹਾਂਜੀ, ਅਗਲਾ ਸਵਾਲ, ਅਗਲਾ ਸਵਾਲ ਸਾਡਾ ਕੀ ਹੈ ਕਿ ਸ਼ੇਅਰ ਲਿਸਟ ਆਫ ਸਬਜੈਕਟ ਹੈਜਿੰਗ ਇਜ਼ ਡੈਸ ਇਨ ਨੇਚਰ, ਕਿਸ ਤਰ੍ਹਾਂ ਦੀ ਨੇਚਰ ਜਿਹੜੀ ਹੈ ਉਹ ਸ਼ੇਅਰ ਲਿਸਟ ਹੈ, ਉਹ ਹੈ ਜੀ ਈ ਨਿਊਮੈਰੇਟਿਵ, ਠੀਕ ਹੈ ਨਾ, ਕਿਸ ਤਰੀਕੇ ਦੀ ਹੈ ਈ ਨਿਊਮੈਰੇਟਿਵ, ਠੀਕ ਹੈ ਨਾ। ਹਾਂਜੀ, ਇਹ ਗੱਲ ਤੁਸੀਂ ਯਾਦ ਰੱਖਣੀ। ਇਹਨੂੰ ਕਿਹਨੇ ਪਬਲਿਸ਼ ਕੀਤਾ ਸੀ? ਇਹਨੂੰ ਇਹਦਾ ਹੁਣ ਨਾਮ ਜਿਹੜਾ ਹੈ ਉਹ ਕੀ ਹੈ, ਗ੍ਰੇ ਹਾਊਸ ਇਹਨੂੰ ਜਿਹੜਾ ਹੈ ਪਬਲਿਸ਼ ਕਰਦਾ ਹੈ। ਕਦੋਂ ਹੈ ਬੋਲੋ ਜੀ? ਇਹ ਸ਼ਾਇਦ ਲਗਭਗ ਜਿਹੜਾ ਹੈ 1923 ਦੇ ਵਿੱਚ ਜਿਹੜਾ ਹੈ ਇਹ ਸ਼ੇਅਰ ਲਿਸਟ ਜਿਹੜਾ ਹੈ ਉਹ ਫੋਨ ਦੇ ਵਿੱਚ ਆਇਆ, ਠੀਕ ਹੈ ਬਈ, ਤਾਂ ਇਹ ਗੱਲ ਤੁਸੀਂ ਯਾਦ ਰੱਖਣੀ। ਜਿਹੜੇ ਬੱਚੇ ਸਾਡੇ ਕੋਲ ਲਾਇਬ੍ਰੇਰੀ ਰੀਸਟੋਰਰ ਦੀ ਤਿਆਰੀ ਕਰਨਾ ਚਾਹੁੰਦੇ, ਉਹਦਾ ਬੈਚ ਸਾਡੇ ਕੋਲ ਔਨਲਾਈਨ ਬੈਚ ਚੱਲ ਰਿਹਾ ਹੈ, PTI 2000 ਦਾ ਚੱਲ ਰਿਹਾ ਹੈ, ਠੀਕ ਹੈ ਬਈ, ਮਾਸਟਰ ਕੈਡਰ ਇੰਗਲਿਸ਼ ਦਾ ਚੱਲ ਰਿਹਾ ਹੈ, ਠੀਕ ਹੈ, ਪੰਜਾਬੀ ਏ ਦੀ ਅਗਰ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ ਸਿਰਫ ਪੰਜਾਬੀ ਏ ਦੀ, ਤਾਂ ਬਿਹਤਰੀਨ ਬੈਚ ਜਿਹੜਾ ਹੈ ਉਹ ਸਾਡੀ ਐਪ ਦੇ ਉੱਤੇ ਚੱਲ ਰਿਹਾ ਹੈ। ਤੀਜਾ ਹੀ ਕੁਛ ਉਹਦੇ ਨਾਲ ਨਾਲ ਤੁਹਾਨੂੰ MCQ ਵੀ ਮਿਲ ਜਾਂਦਾ। ਹਾਂਜੀ, ਅਗਲਾ ਸਵਾਲ, ਵਿੱਚ ਲਾਅ ਆਫ ਲਾਇਬ੍ਰੇਰੀ ਸਾਇੰਸ ਇੰਪਲੋਈਜ਼ ਦਾ ਫੀਡਿੰਗ ਆਫ ਅਨਸਕਸੈਸਫੁੱਲ, ਯਾਨੀ ਕਿ ਬਾਹਰ ਕੱਢ ਦੇਣਾ ਜਿਹੜੀ ਬੁੱਕਸ ਸਾਡੇ ਲਈ ਯੂਜ਼ਫੁੱਲ ਨਹੀਂ ਹੈ, ਤਾਂ ਇਹਦਾ ਮਤਲਬ ਕੀ ਹੈ, ਲਾਹੇਬੰਦ ਕਿਤਾਬਾਂ ਨੂੰ ਖਤਮ ਕਰਨ ਦਾ ਸੰਕੇਤ ਦਿੰਦਾ ਹੈ, ਠੀਕ ਹੈ ਨਾ, ਗੈਰ ਲਾਹੇਬੰਦ, ਠੀਕ ਹੈ ਨਾ, ਗੈਰ ਲਾਹੇਬੰਦ, ਠੀਕ ਹੈ ਨਾ। ਤਾਂ ਜੇ ਉਹ ਤੁਹਾਨੂੰ ਪਤਾ ਹੀ ਹੈ ਕਿ ਲਾਇਬ੍ਰੇਰੀ ਜਿਹੜਾ ਹੈ ਇੱਕ ਗਰੋਇੰਗ ਔਰਗੇਨਿਜ਼ਮ ਹੈ। ਇਹ ਕਿਹਦੇ ਵਿੱਚ ਗੱਲ ਕਹੀ, ਇਹ ਗੱਲ ਕਹੀ ਗਈ ਹੈ ਜੀ ਲਾਇਬ੍ਰੇਰੀ ਦੇ 5ਵੇਂ ਲੋਅ ਦੇ ਵਿੱਚ, ਜਿਹੜਾ ਕਿ 5th ਲੋਅ ਹੈ ਸਾਡਾ, 5ਵਾਂ ਲੋਅ ਹੈ। ਹਰ ਵਾਰ ਤੁਸੀਂ ਇਹ ਦੇਖੋ, ਇੱਕ ਹੀ ਪੇਪਰ ਡਿਸਕਸ ਕਰਵਾ ਰਿਹਾ ਜੇ ਮੈਂ, ਇਸ ਕੁਸ਼ਚਨ ਪੇਪਰ ਦੇ ਵਿੱਚ ਮੇਰੇ ਹਿਸਾਬ ਨਾਲ 5 ਕੁਸ਼ਚਨ ਸਿਰਫ ਲਾਇਬ੍ਰੇਰੀ ਲੋਅ ਦੇ ਵਿੱਚ ਹੀ ਆ ਗਏ ਅਜੇ ਤੱਕ, ਠੀਕ ਹੈ ਬਈ। ਹਾਂਜੀ ਹਾਂਜੀ, ਅਗਲਾ ਦੇਖੋ, ਦੱਸੋ ਬਈ, ਅਗਲਾ ਸਵਾਲ ਆਪਣਾ ਕੀ ਹੈ, ਇਹ ਰੈਸ਼ਨਲ ਡਾਟਾਬੇਸ ਡਿਵੈਲਪਰ ਰੈਫਰਸ ਟੂ ਰਿਕਾਰਡ ਐਜ਼,
ਉਹਨੂੰ ਕੀ ਬੋਲਿਆ ਜਾਂਦਾ ਹੈ? ਠੀਕ ਹੈ ਬਈ, ਉਹਨੂੰ ਬੋਲਿਆ ਜਾਂਦਾ ਹੈ ਜੀ ਟੁਲਿਪ। ਠੀਕ ਹੈ ਨਾ, ਹਾਂਜੀ। ਤੁਹਾਨੂੰ ਕੁਐਸਚਨ ਪੁੱਛਿਆ ਜਾ ਸਕਦਾ ਹੈ ਕਿ ਟੁਲਿਪ ਗਾਰਡਨ ਕਿੱਥੇ ਹੈ, ਜੀਕੇ ਦਾ ਵੀ ਕੁਐਸਚਨ, ਕਿਉਂਕਿ 30 ਨੰਬਰ ਦਾ ਆਊਗਾ। ਤਾਂ ਤੁਸੀਂ ਇਹ ਕਮੈਂਟ ਬੋਕਸ 'ਚ ਜ਼ਰੂਰ ਲਿਖਣਾ ਹੈ ਕਿ ਟੁਲਿਪ ਗਾਰਡਨ ਜਿਹੜਾ ਹੈ ਉਹ ਕਦੋਂ ਜਿਹੜਾ ਕਿੱਥੇ ਬਣਿਆ। ਠੀਕ ਹੈ ਬਈ, ਹਾਂਜੀ। ਹੂ ਡਿਵਲਪ ਪੌਸ ਡਿਕਰੋਵ? ਠੀਕ ਹੈ, ਇਹ ਸਵਾਲ ਜਿਹੜਾ ਹੈ ਇਹ ਕੱਲ ਜਿਹੜਾ ਪਿਛਲਾ ਸੰਡੇ ਸੀ 7 ਤਰੀਕ ਦਾ, ਉਹਦੇ ਵਿੱਚ ਬਾਬਾ ਫਰੀਦ ਯੂਨੀਵਰਸਿਟੀ ਦਾ ਐਗਜ਼ਾਮ ਹੋਇਆ ਸੀ ਆਪਣੇ ਮਲਟੀਪਰਪਜ਼ ਹੈਲਥ ਵਰਕਰ ਦਾ। ਉਹਦੇ ਵਿੱਚ ਇਹ ਪੁੱਛਿਆ ਗਿਆ ਸੀ ਇਹ ਸੀ ਦਾ ਮਤਲਬ ਕੀ ਹੁੰਦਾ ਹੈ, ਕੋਆਰਡੀਨੇਟਿੰਗ। ਠੀਕ ਹੈ ਬਈ, ਤਾਂ ਇਹ ਗੱਲ ਤੁਸੀਂ ਯਾਦ ਰੱਖ ਲਓ, ਪੀ ਦਾ ਮਤਲਬ ਪਲਾਨਿੰਗ, ਉਹਦਾ ਮਤਲਬ ਔਰਗਨਾਈਜ਼ਿੰਗ। ਠੀਕ ਹੈ ਨਾ, ਤਾਂ ਇਹ ਗੱਲ ਤੁਸੀਂ ਯਾਦ ਰੱਖਣੀ ਹੈ। ਠੀਕ ਹੈ ਬਈ, ਤੁਹਾਨੂੰ ਇਹਦਾ ਮਤਲਬ ਪੁੱਛੂਗਾ, ਬੀ ਦਾ ਮਤਲਬ ਪੁੱਛੂਗਾ ਬਜਟਿੰਗ। ਠੀਕ ਹੈ ਨਾ, ਆਰ ਦਾ ਮਤਲਬ ਪੁੱਛੂਗਾ ਰਿਪੋਰਟਿੰਗ ਇਸ ਤਰੀਕੇ, ਡੀ ਦਾ ਮਤਲਬ ਪੁੱਛੂਗਾ ਡਾਇਰੈਕਟਿੰਗ। ਤਾਂ ਇਹ ਗੱਲ ਦਾ ਤੁਸੀਂ ਯਾਦ ਰੱਖਣਾ ਹੈ, ਤੁਸੀਂ ਯਾਦ ਰੱਖਣਾ ਹੈ ਲੂਥਰ ਗੁਲਿਖ ਨੇ ਜਿਹੜਾ ਹੈ ਇਹਨੂੰ ਡਿਵਲਪ ਕੀਤਾ ਸੀ। ਕਦੋਂ ਡਿਵਲਪ ਕੀਤਾ ਸੀ ਇਹਨੂੰ? ਕੀਤਾ ਸੀ 1937 ਦੇ ਵਿੱਚ। ਠੀਕ ਹੈ ਬਈ, ਲੂਥਰ ਗੁਲਿਖ ਨੇ। ਠੀਕ ਹੈ ਬਈ, ਹੈਨਰੀ ਫੈਰੋਲ ਨੇ ਜਿਹੜਾ ਹੈ ਕਿਹੜਾ ਆਪਣਾ ਨੂੰ ਪ੍ਰਿੰਸੀਪਲ ਦਿੱਤਾ ਸੀ, ਜਾਂ ਕਿਹੜਾ ਕਿਸ ਮੈਨੇਜਮੈਂਟ ਦੇ ਫਾਦਰ ਇਹਨਾਂ ਨੂੰ ਕਿਹਾ ਜਾਂਦਾ ਹੈ, ਇਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ ਹੈ। ਸਮਝ ਆ ਗਈ ਬਈ? ਇਹ ਮੈਂ ਸਾਰੀਆਂ ਗੱਲਾਂ ਤੁਹਾਨੂੰ ਕਰਵਾਈਆਂ ਹੋਈਆਂ ਹੈ, ਸਾਰੀਆਂ ਗੱਲਾਂ ਤੁਹਾਨੂੰ ਸਮਝਾਈਆਂ। ਅਗਲਾ ਸਵਾਲ, ਵਿਚ ਵਨ ਆਫ ਦਾ ਫੋਲੋਇੰਗ ਟੂਲ, ਵਿਚ ਵਨ ਆਫ ਦਾ ਫੋਲੋਇੰਗ ਟੂਲ ਇਜ਼ ਏ ਰਿਟਰਾਈਵ ਐਂਡ ਡਿਸਪਲੇ ਡਾਕੂਮੈਂਟ ਫਰੋਮ ਦਾ ਰਿਮੋਟ ਸਾਈਟ ਔਨ ਦਾ ਇੰਟਰਨੈਟ। ਠੀਕ ਹੈ ਬਈ, ਇੰਟਰਨੈਟ 'ਤੇ ਰਿਮੋਟ ਸਾਈਟਾਂ ਤੋਂ ਦਸਤਾਵੇਜ਼ ਨੂੰ ਮੁੜ ਪ੍ਰਾਪਤ ਕਰਨ ਲਈ, ਪ੍ਰਦਰਸ਼ਿਤ ਕਰਨ ਲਈ ਹੇਠਾਂ ਵਿੱਚੋਂ ਕਿਹੜਾ ਸਾਧਨ ਜ਼ਰੂਰੀ ਹੈ? ਠੀਕ ਹੈ ਨਾ, ਤਾਂ ਯਾਹੂ, ਇਹ ਤਾਂ ਇੱਕ ਜੀਮੇਲ ਦਾ ਆਪਸ਼ਨ, ਇਹ ਤਾਂ ਵੈਸੇ ਗਲਤ ਹੈ। ਗੂਗਲ, ਇਹ ਤਾਂ ਇੱਕ ਸਰਚ ਇੰਜਨ ਹੈ, ਜਾਂ ਤਾਂ VNLS ਬਣ ਗਿਆ, ਇਹ ਕੀ ਹੈ, ਇਹ ਤਾਂ ਆਪਣੇ ਕੋਲ ਹੈ ਨਹੀਂ, ਆਹੀ ਇੱਕ ਹੈਗਾ ਜੀ ਬਫਰ। ਠੀਕ ਹੈ ਨਾ, ਤਾਂ ਇਹ ਗੱਲ ਤੁਸੀਂ ਯਾਦ ਰੱਖਣੀ। ਵਿੱਚ ਸੋਫਟਵੇਅਰ ਇਜ਼ ਡਿਵਲਪ ਬਾਏ ਯੂਨੈਸਕੋ? ਬਹੁਤ ਹੀ ਆਸਾਨ ਸਵਾਲ ਹੈ, ਇਹ ਤਾਂ ਮੈਂ ਹੁਣੇ ਕਰਾ ਕੇ ਆ। ਇੱਕ ਸਵਾਲ ਨੂੰ ਦੋ ਤਰ੍ਹਾਂ ਜਿਹੜਾ ਹੈ D++ ਬੋਰਡ ਪੁੱਛ ਲਿਆ, ਬੋਲੋ, ਸਮਝ ਆ ਗਈ? ਹੁਣ ਤੁਹਾਨੂੰ ਪੇਪਰ ਦੇ ਵਿੱਚ ਕੁਐਸਚਨ ਇਹ ਆ ਸਕਦਾ ਹੈ ਕਿ ਸੰਜੇ ਕਿਸ ਨੇ ਡਿਵਲਪ ਕੀਤਾ? ਇਹਨੇ ਕੀਤਾ ਹੈ ਜੀ ਡੇਸੀਡੋਕ ਨੇ, ਵਿਦ ਦਾ ਕੋਆਰਡੀਨੇਟ, ਡੇਸੀਡੋਕ ਨੇ ਵਿਦ ਦਾ ਕੋਆਰਡੀਨੇਟਿੰਗ ਆਫ ਨਿਸੈਟ ਨੇ, ਨਿਸੈਟ ਦੇ ਕੋਆਰਡੀਨੇਟਰ ਨਾਲ ਡੇਸੀਡੋਕ ਨੇ ਸੰਜੇ ਨੂੰ ਡਿਵਲਪ ਕੀਤਾ। ਹਾਲਾਂਕਿ ਇਹ ਪੇਪਰ 'ਚ ਕੁਐਸਚਨ ਆ ਵੀ ਸਕਦਾ ਹੈ, ਨਹੀਂ ਵੀ ਆ ਸਕਦਾ ਹੈ, ਬਟ ਇੱਥੇ ਚਲੋ ਆਪਾਂ ਗੱਲਬਾਤ ਕਰ ਹੀ ਲਈ। ਠੀਕ ਹੈ ਬਈ, ਹਾਂਜੀ। ਐਨ ਐਗਜ਼ਾਮਪਲ ਆਫ ਆਲਮੋਸਟ ਫੇਸਟਡ ਕਲਾਸੀਫਿਕੇਸ਼ਨ ਸਿਸਟਮ, ਆਲਮੋਸਟ ਫੇਸ਼ੀਅਲ ਕਲਾਸੀਫਿਕੇਸ਼ਨ ਕਿਹੜੀ ਹੈ? ਉਹਦਾ ਨਾਮ ਹੈ ਜੀ ਯੂਨੀਵਰਸਲ ਡੈਸੀਮਲ ਕਲਾਸੀਫਿਕੇਸ਼ਨ, ਯਾਨੀ ਕਿ ਆਪਾਂ ਗੱਲਬਾਤ ਕਰਾਂਗੇ UDC ਦੀ। ਠੀਕ ਹੈ ਜੀ, UDC, ਇਹ ਤੁਹਾਨੂੰ ਹੋਰ ਜਿਹੜੀਆਂ ਹੈ ਉਹ ਪਤਾ ਹੈ, ਪੋਲਨ ਕਲਾਸੀਫਿਕੇਸ਼ਨ, ਲਾਇਬ੍ਰੇਰੀ ਆਫ ਕਾਂਗਰਸ ਔਰ ਡੋਵੇ ਡੈਸੀਮਲ ਕਲਾਸੀਫਿਕੇਸ਼ਨ। ਕੰਮ ਪੈਂਡੈਕਸ ਇਜ ਏ ਇੰਡੈਕਸਿੰਗ ਸਰਵਿਸਿਜ ਆਫ, ਕਿਸ ਦੀ ਸਰਵਿਸਿਜ ਹੈ? ਠੀਕ ਹੈ ਬਈ, ਤਾਂ ਇਹ ਗੱਲ ਤੁਸੀਂ ਯਾਦ ਰੱਖੋ, ਇਹ ਇੰਜੀਨੀਅਰਿੰਗ ਐਂਡ ਟੈਕਨੋਲੋਜੀ ਦੀ ਸਰਵਿਸ। ਠੀਕ ਹੈ ਬਈ, ਹਾਂਜੀ। ਸਕੋਪਸ ਇਜ਼ ਐਨ ਕੀ ਹੈ, ਸਕੋਪਸ ਕਿਆ ਹੈ? ਇਹ ਦੇਖੋ ਬਈ, ਇਹ ਜਿਹੜਾ ਪਾਰਟ ਹੈਗਾ ਹੈ ਇਹ 2004 ਦੇ ਵਿੱਚ ਲਾਂਚ ਹੋਇਆ। ਠੀਕ ਹੈ ਬਈ, ਇੱਕ ਡਾਟਾਬੇਸ ਹੈ DBMS ਤੋਂ ਕੁਐਸਚਨ ਜਿਹੜਾ ਹੈਗਾ ਹੈ। ਠੀਕ ਹੈ ਨਾ, ਇਹ ਕੀ ਹੈ, ਐਬਸਟ੍ਰੈਕਟ ਐਂਡ ਡਾਟਾਬੇਸ। ਠੀਕ ਹੈ ਬਈ, ਕੀ ਸਕੋਪਸ? ਠੀਕ ਹੈ ਜੀ, ਹਾਂਜੀ। ਰੀ ਇਨ
ਰੀਇਨਫੋਰਸਡ ਬਾਈਂਡਿੰਗ ਮੀਨਸ, ਰੀਇਨਫੋਰਸਡ ਬਾਈਂਡਿੰਗ ਮੀਨਸ ਦਾ ਮਤਲਬ ਹੁੰਦਾ ਹੈ ਕੋਈ ਚੀਜ਼ ਨਹੀਂ ਐਡ ਕਰ ਦੇਣੀ, ਸਮਝ ਆ ਗਈ? ਯਾਨੀ ਕਿ ਅਬ ਦੇਖੋ ਨਹੀਂ ਐਡ ਕਰ ਦੇਣੀ, ਠੀਕ ਹੈ ਨਾ? ਤਾਂ ਇੱਥੇ ਦੇਖੋ ਕੀ ਲਿਖਿਆ ਹੋਇਆ, ਏ ਸੋਇੰਗ, ਰੀਬਾਈਂਡਿੰਗ, ਰੀਪਲੇਸਿੰਗ, ਐਡਿੰਗ ਸਮ, ਯਾਨੀ ਕਿ ਇਹੀ ਆਨਸਰ ਹੈ ਬੀ ਆਪਸ਼ਨ, ਰੀਇਨਫੋਰਸਡ। ਰੀਇਨਫੋਰਸਡ ਮਤਲਬ ਕੋਈ ਚੀਜ਼ ਨਹੀਂ ਐਡ ਕਰ ਦੇਣੀ, ਠੀਕ ਹੈ ਨਾ? ਇਹ ਆਪਣਾ ਰਾਈਟ ਆਪਸ਼ਨ ਜਿਹੜਾ ਹੈ ਉਹ। ਬਹੁਤ ਆਸਾਨ ਸਵਾਲ ਹੈ, ਬੇਸਿਕ ਇਨਪੁੱਟ ਆਊਟਪੁੱਟ ਸਿਸਟਮ, ਕਿਆ ਸਵਾਲ ਹੈ ਦੇਖ, ਇਹ ਸਵਾਲ ਕਿੱਥੇ ਗਿਆ ਉਹ ਮਾਰਿਆ, ਠੀਕ ਹੈ ਨਾ? ਅਬ ਇਹ ਸਵਾਲ ਤੁਸੀਂ ਇਹ ਦੇਖਣਾ ਹੈ ਵੀ ਇਹ ਸਵਾਲ ਜਿਹੜਾ ਹੈ ਪੇਪਰ, ਕਿੰਨਾ ਆਸਾਨ ਸਵਾਲ, ਸਾਰੇ ਬੱਚੇ ਕਰਦੇ। ਬੀ ਸਪੀਕਿੰਗ ਇਜ ਯੂਜ, ਬੀ ਸਪੀਕਿੰਗ ਕਿਹਦੇ ਵਾਸਤੇ ਯੂਜ਼ ਕਰਦੇ, ਠੀਕ ਹੈ ਨਾ? ਇਹ ਇਹਦੇ ਵਾਸਤੇ ਯੂਜ਼ ਕਰਦੇ ਹਾਂ, ਇਹਦੇ ਵਿੱਚ ਆਪਾਂ ਬੁੱਕਸ ਦਾ ਰਿਜ਼ਰਵੇਸ਼ਨ ਯਾਨੀ ਕਿ ਆਪਾਂ ਕਰ ਦਿੰਦੇ ਹਾਂ, ਠੀਕ ਹੈ ਨਾ? ਯਾਨੀ ਕਿ ਰਿਜ਼ਰਵ ਆਫ ਬੁੱਕ, ਠੀਕ ਹੈ ਜੀ? ਤਾਂ ਇਹ ਗੱਲ ਤੁਸੀਂ ਯਾਦ ਰੱਖਣੀ। ਕਦੇ ਕਦੇ ਇਸਦੇ ਕੁਸ਼ਚਨ ਇੱਕ ਨੰਬਰ ਵੀ ਅਗਰ ਮੇਰੀ ਨੂੰ ਤੁਹਾਨੂੰ ਦੇਖ ਕੇ ਆ ਜਾਂਦਾ ਹੈ ਤਾਂ ਤੁਸੀਂ ਇਹ ਸਮਝੋਗੇ ਤੁਸੀਂ ਕਈ ਬੱਚਿਆਂ ਤੋਂ ਅੱਗੇ ਨਿਕਲ। ਹੂ ਡਿਵਲਪ ਦਾ ਕਨਸੈਪਟ ਆਫ ਫਾਈਵ ਫੰਡਾਮੈਂਟਲ ਕੈਟੇਗਰੀ, ਕਿਹੜੀ ਕਿਹੜੀ ਕੈਟੇਗਰੀ ਹੈ ਬਾਈ? ਟੀਮੈਸਟ। ਅਬ ਤੁਸੀਂ ਕਹੋਗੇ ਸਰ ਟੀ ਦਾ ਮਤਲਬ ਪਰਸਨੈਲਿਟੀ, ਜਿਹੜਾ ਸਭ ਤੋਂ ਡਿਫੀਕਲਟ ਹੈ, ਇਹਨੂੰ ਘੁਮਾ ਕੇ ਉਲਟਾ ਲਿਖ ਦਿਓ, ਠੀਕ ਹੈ ਬਾਈ? ਅਬ ਇਹ ਸਭ ਤੋਂ ਡਿਫੀਕਲਟ ਹੈ, ਇਹ ਸਭ ਤੋਂ ਈਜੀਐਸਟ ਹੈ, ਠੀਕ ਹੈ ਬਾਈ? ਅਬ ਮੈਨੂੰ ਦੱਸੋ ਪਰਸਨੈਲਿਟੀ ਇਹਨੂੰ ਡਿਨੋਟ ਕਰਦੇ ਹਾਂ ਕੋਮਾ ਤੋਂ, ਬੋਲੋ ਹਾਂ। ਔਰ ਮੈਟਰ, ਮੈਟਰ ਨੂੰ ਡਿਨੋਟ ਕਰਦੇ ਹਾਂ ਆਪਾਂ ਸੈਮੀ ਕੋਲਨ ਤੋਂ। ਈ, ਈ ਦਾ ਮਤਲਬ ਕੀ ਹੈ? ਐਨਰਜੀ। ਇਹਨੂੰ ਕੀ ਨਾਲ ਕਰਦੇ ਹਾਂ? ਕੋਲਨ ਨਾਲ। ਐਸ ਦਾ ਮਤਲਬ ਕੀ ਹੈ? ਸਪੇਸ, ਠੀਕ ਹੈ ਬਈ? ਇਹਨੂੰ ਕੀ ਕਰਦੇ ਹਾਂ ਆਪਾਂ? ਡੋਟ ਨੂੰ, ਠੀਕ ਹੈ ਜੀ? ਔਰ ਟੀ ਦਾ ਮਤਲਬ ਹੈ, ਇਹਨੂੰ ਆਪਾਂ ਕਰਦੇ ਹਾਂ ਟਾਈਮ, ਠੀਕ ਹੈ ਬਈ? ਤਾਂ ਗੱਲ ਤੁਸੀਂ ਯਾਦ ਰੱਖਣਾ ਹੈ, ਸਮਝ ਆ ਗਈ? ਤਾਂ ਇਹ ਗੱਲ ਤੁਸੀਂ ਯਾਦ ਰੱਖਣਾ ਹੈ। ਇਹ ਲੋ ਜਿਹੜੇ ਫਾਈਵ ਫੰਡਾਮੈਂਟਲ ਲਾਇਕ ਕਿਹਨੇ ਦਿੱਤੇ? ਇਹ ਦਿੱਤੇ ਐਸ ਆਰ ਰੰਗਾਨਾਥਨ ਜੀ ਨੇ, ਪੰਜ ਲੋ ਵੀ ਦਿੱਤੇ। ਉਹਨਾਂ ਦੀ ਇੱਕ ਬੁੱਕ ਵੀ ਆਈ ਸੀ, ਫਾਈਵ ਲੋ ਆਫ ਲਾਇਬ੍ਰੇਰੀ ਸਾਇੰਸ, ਠੀਕ ਹੈ ਨਾ? ਹਾਂਜੀ, ਤਾਂ ਇਹ ਗੱਲ ਤੁਸੀਂ ਯਾਦ ਰੱਖਣੀ ਹੈ ਸਾਰੇ ਬੱਚੇ, ਠੀਕ ਹੈ ਬਈ? ਤਾਂ ਅੱਜ ਦੇ ਵਾਸਤੇ ਆਪਾਂ ਇਹ ਕੁਸ਼ਚਨ ਮੈਂ ਤੁਹਾਨੂੰ ਕਰਵਾਏ ਹੈ, ਬੜੇ ਹੀ ਆਸਾਨ ਸਵਾਲ ਹੈ, ਠੀਕ ਹੈ ਬਈ? ਤਾਂ ਬਹੁਤ ਹੀ ਸਿੰਪਲ ਸਵਾਲ ਜਿਹੜੇ ਸੀਗੇ ਉਹ ਆਏ ਸੀ, ਸਾਰੇ ਹੀ ਕੁਝ ਕੁਸ਼ਚਨ, ਦੋ ਤਿੰਨ ਕੁਸ਼ਚਨ ਜਿਹੜੇ ਸੀਗੇ ਉਹ ਨਏ ਸੀ, ਤਾਂ ਉਹ ਵੀ ਆਪਾਂ ਕੀਤੇ ਹੈ। ਅਗਰ ਜਿਹੜਾ ਬੱਚਾ ਵੀ ਸਿਸਟਮੈਟਿਕਲੀ ਤਿਆਰੀ ਕਰਨਾ ਚਾਹੁੰਦਾ ਹੈ, ਚਾਹੇ ਉਹ ਲਾਇਬ੍ਰੇਰੀ ਦੀ ਹੈ, ਚਾਹੇ ਉਹ ਪੀ ਟੀ ਆਈ ਦੀ ਹੈ, ਗੂਗਲ ਪਲੇ ਸਟੋਰ ਤੋਂ ਸਾਡਾ ਇਹ ਐਪ ਡਾਊਨਲੋਡ, ਸਾਡਾ ਬੱਚਾ ਅਗਰ ਜਿਹੜਾ ਯੂਟਿਊਬ 'ਤੇ ਵੀ ਮੈਨੂੰ ਦੇਖ ਰਿਹਾ ਹੈ, ਉਹ ਵੀ ਮੋਕ ਟੈਸਟ ਦੇ ਸਕਦਾ ਹੈ। ਬਹੁਤ ਸਾਰਾ ਕੰਟੈਂਟ ਉੱਥੇ ਫ੍ਰੀ ਹੈ, ਉੱਥੋਂ ਵੀ ਤੁਸੀਂ ਪੜ੍ਹ ਸਕਦੇ ਹੋ। ਲਾਈਕ ਸਬਸਕ੍ਰਾਈਬ ਕਰਨਾ ਬਿਲਕੁਲ, ਮਿਲਦੇ ਆਪਾਂ ਫਿਰ ਉਦੋਂ ਤੱਕ ਲਈ ਬਾਏ ਬਾਏ।